ਮਿਲਕਫੈਡ ਦੇ ਮੈਨੇਜਿੰਗ ਡਾਇਰੈਕਟਰ ਰਾਹੁਲ ਗੁਪਤਾ IAS ਨੇ ਸਾਡੀ ਟੀਮ ਰਾਹੀਂ ਮਿਲਕਫੈਡ ਦੇ ਖਪਤਕਾਰਾਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਭੇਟ ਕਰਦਿਆਂ ਹੋਇਆ ਕਿਹਾ ਕਿ ਵੇਰਕਾ ਦੇ ਚੰਡੀਗੜ੍ਹ ਦਾ ਜਿਹੜਾ ਪਲਾਂਟ ਹੈਗਾ ਉਹ ਖਾਸ ਤੌਰ 'ਤੇ ਮੈਂਸ਼ਨ ਕਰਨਾ ਚਾਹੂੰਗਾ ਮੈਂ ਇਸ ਫੈਸਟੀਵਲ ਸੀਜ਼ਨ ਦੇ ਆਨ ਕਰਕੇ। ਇੱਥੇ ਅਸੀਂ 5-6 ਤਰ੍ਹਾਂ ਦੀਆਂ ਮਿਠਾਈਆਂ ਬਣਾ ਰਹੇ ਹੈਗੇ ਹਾਂ ਜੋ ਬਹੁਤ ਹੀ ਸ਼ੁੱਧ ਤਰ੍ਹਾਂ ਨਾਲ ਬਣਾਈਆਂ ਜਾ ਰਹੀਆਂ। ਜਿਹੜਾ ਅਸੀਂ ਮਿਲਕ ਪ੍ਰਕਿਓਰ ਕਰਦੇ ਹਾਂ ਉਹਦੀ ਜੋ ਟੈਸਟਿੰਗ ਕੀਤੀ ਜਾਂਦੀ ਹੈ, ਹਰ ਤਰ੍ਹਾਂ ਦਾ ਚੈੱਕ ਕੀਤਾ ਜਾਂਦਾ ਕਿ ਕੋਈ ਵੀ ਉਹਦੇ ਵਿੱਚ ਦੂਸ਼ਿਤ ਪਦਾਰਥ ਨਾ ਹੋਵੇ। ਉਸ ਦੇ ਬਾਅਦ ਜੋ ਘਿਓ ਯੂਜ਼ ਕੀਤਾ ਜਾਂਦਾ, ਖੋਇਆ ਯੂਜ਼ ਕੀਤਾ ਜਾਂਦਾ, ਬਹੁਤ ਹੀ ਅੱਛੀ ਕੁਆਲਿਟੀ ਦਾ ਹੈ, ਸਾਰਾ ਮਸ਼ੀਨਾਂ ਦੇ ਨਾਲ ਬਣਾਇਆ ਜਾਂਦਾ ਹੈ, ਹਿਊਮਨ ਟੱਚ ਬਹੁਤ ਘੱਟ ਹੈਗਾ। ਵੇਰਕਾ ਦੇ ਇਨ ਸ਼ੁੱਧ ਪ੍ਰੋਡਕਟਸ ਦਾ ਆਪ ਆਨੰਦ ਉਠਾਓ ਔਰ ਇਸ ਦੇ ਨਾਲ ਹੀ ਆਪ ਨੂੰ ਆਉਣ ਵਾਲੇ ਸੀਜ਼ਨ ਦੇ ਵਿੱਚ ਔਰ ਖਾਸ ਤੌਰ 'ਤੇ ਦਿਵਾਲੀ ਦੇ ਅਵਸਰ 'ਤੇ ਵੇਰਕਾ ਦੇ ਸਾਰੇ ਇੰਪਲੋਈਜ਼ ਵੱਲੋਂ, ਸਾਰੇ ਮੈਨੇਜਮੈਂਟ ਵੱਲੋਂ, ਸਰਕਾਰ ਵੱਲੋਂ ਸ਼ੁੱਭ ਕਾਮਨਾਵਾਂ ਮੇਰੀਆਂ ਤੁਹਾਡੇ ਨਾਲ ਹੈਗੀਆਂ ਨੇ।